ਪੱਛਮੀ ਅਫਰੀਕਾ ਦੇ ਦੇਸ਼ ਗਾਂਬੀਆ ਦੇ ਵਿੱਚ 66 ਬੱਚਿਆਂ ਦੀ ਮੌਤ ਦੇ ਮਾਮਲੇ 'ਚ ਭਾਰਤ ਦੀ ਇੱਕ ਦਵਾਈ ਕੰਪਨੀ ਸਵਾਲਾਂ ਦੇ ਘੇਰੇ 'ਚ ਆ ਗਈ ਹੈ। WHO ਦੇ ਵੱਲੋਂ ਭਾਰਤੀ ਕੰਪਨੀ ਵੱਲੋਂ ਬਣਾਏ ਗਏ 4 ਕਫ ਸਿਰਫ ਤੇ ਰੋਕ ਲਗਾਈ ਗਈ ਹੈ। ਜਾਂਚ ਦੇ ਆਦੇਸ਼ ਦਿੱਤੇ ਗਏ ਨੇ। ਪੱਛਮੀ ਅਫਰੀਕਾ ਦੇ ਛੋਟੇ ਜਿਹੇ ਦੇਸ਼ ਗਾਂਬੀਆ 'ਚ 66 ਬੱਚਿਆਂ ਦੀ ਮੌਤ ਹੋਈ ਅਤੇ ਜਾਂਚ ਦੇ ਘੇਰੇ 'ਚ ਆ ਗਈ ਭਾਰਤ ਦੀ ਦਵਾਈ ਕੰਪਨੀ ਮੇਡਨ ਫਾਰਮਾਸਿਊਟੀਕਲਸ। WHO ਨੇ ਇਸ ਕੰਪਨੀ ਦੇ 4 ਕਫ ਐਂਡ ਕੋਲਡ ਸਿਰਪ ਦੇ ਲਈ ਮੈਡੀਕਲ ਅਲਰਟ ਜਾਰੀ ਕੀਤਾ ਹੈ। ਖਦਸ਼ਾ ਜਤਾਇਆ ਹੈ ਕਿ ਬੱਚਿਆਂ ਦੀ ਮੌਤ ਇਸੇ ਕੰਪਨੀ ਦੇ ਸਿਰਪ ਪੀਣ ਨਾਲ ਹੋਈ ਹੈ। WHO has today issued a medical product alert for 4 contaminated medicines identified in the Gambia that have been potentially linked with acute kidney injuries and 66 deaths among children. The loss of these young lives is beyond heartbreaking for their families. The 4 medicines are cough and cold syrups produced by Maiden Pharmaceuticals Limited in India. WHO is conducting further investigation with the company and regulatory authorities in India. While the contaminated products have so far only been detected in the Gambia, they may have been distributed to other countries. WHO recommends all countries detect and remove these products from circulation to prevent further harm to patients. WHO ਦੇ ਇਸ ਅਲਰਟ ਤੋਂ ਬਾਅਦ ਭਾਰਤ ਦਾ ਸਿਹਤ ਮੰਤਰਾਲਾ ਤੁਰੰਤ ਹਰਕਤ 'ਚ ਆਇਆ ਹੈ ਅਤੇ ਸਿਹਤ ਅਧਿਕਾਰੀ ਕੰਪਨੀ ਦੇ ਸੋਨੀਪਤ ਸਥਿਤ ਦਫ਼ਤਰ ਜਾਂਚ ਦੇ ਲਈ ਪਹੁੰਚੇ। ਉਧਰ ਹਰਿਆਣਾ ਸਰਕਾਰ ਵੱਲੋਂ ਜਾਂਚ 'ਚ ਪੂਰਨ ਸਹਿਯੋਗ ਦਾ ਭਰੋਸਾ ਦਿੱਤਾ ਗਿਆ। देखिए, ये विषय हरियाणा सरकार का इतना नहीं है, क्योंकि एक इंटरनेशनल कोई बात होती है तो सबसे पहले भारत सरकार डील करती है उसको। भारत सरकार जो भी कुछ करेगी हमसे वो करेगी। इसके सैंपल लेके जो सेंट्रल ड्रग लेबोरेटरी है कैलकाटा में, वहाँ पर सैंपल भेजे गए हैं। वहाँ से रिपोर्ट आने के बाद अगर कोई चीज़ गलत हुई तो बहुत सख्त कार्रवाई करी जाएगी। ਕੰਪਨੀ ਦੇ ਜਿਹੜੇ 4 ਕਫ ਸਿਰਪ ਨੂੰ ਲੈ ਕੇ WHO ਵੱਲੋਂ ਅਲਰਟ ਜਾਰੀ ਹੋਇਆ ਹੈ, ਉਹਨਾਂ 'ਚ ਪ੍ਰੋਮੇਥਾਜ਼ਿਨ ਓਰਲ ਸੋਲਿਊਸ਼ਨ, ਕੋਫਿਕਸਮਾਲਿਨ ਬੇਬੀ ਕਫ ਸਿਰਪ, ਮਾਕੋਫ ਬੇਬੀ ਕਫ ਸਿਰਪ, ਮੈਗ੍ਰਿਪ ਐਂਡ ਕੋਲਡ ਸਿਰਪ ਸ਼ਾਮਿਲ ਨੇ। WHO ਮੁਤਾਬਕ ਇਨ੍ਹਾਂ ਕਫ ਸਿਰਪ ਦੀ ਲੈਬੋਰੇਟਰੀ ਜਾਂਚ 'ਚ ਪੁਸ਼ਟੀ ਹੋਈ ਹੈ ਕਿ ਇਨ੍ਹਾਂ 'ਚ ਡਾਈਥੀਲੀਨ ਗਲਾਈਕੋਲ ਅਤੇ ਐਥੀਲੀਨ ਗਲਾਈਕੋਲ ਤੈਅ ਮਾਤਰਾ ਤੋਂ ਜ਼ਿਆਦਾ ਪਾਇਆ ਗਿਆ, ਜੋ ਕਿਡਨੀ ਦੇ ਲਈ ਬੇहद ਖਤਰਨਾਕ ਹੈ। WHO ਮੁਤਾਬਕ ਇਹ ਕਫ ਸਿਰਪ ਪੀਣ ਨਾਲ ਬੱਚਿਆਂ ਦੀ ਕਿਡਨੀ ਤੇ ਅਸਰ ਪਿਆ, ਜਿਸ ਕਰਕੇ ਉਹਨਾਂ ਦੀ ਮੌਤ ਹੋਈ ਹੈ। ਅਫਰੀਕੀ ਦੇਸ਼ ਗਾਂਬੀਆ 'ਚ 66 ਬੱਚਿਆਂ ਦੀ ਮੌਤ ਦੀ ਵਜ੍ਹਾ ਕਿ ਭਾਰਤੀ ਕੰਪਨੀ ਦੇ ਹੀ ਕਫ ਸਿਰਪ ਨੇ ਜਾਂ ਇਸ ਪਿੱਛੇ ਕੋਈ ਹੋਰ ਵਜ੍ਹਾ ਹੈ, ਫਿਲਹਾਲ ਇਹ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਪਰ WHO ਨੇ ਸਾਰੇ ਦੇਸ਼ਾਂ ਨੂੰ ਇਸ ਕੰਪਨੀ ਦੇ ਕਫ ਸਿਰਪ ਦੀ ਸਪਲਾਈ ਤੇ ਰੋਕ ਲਗਾਉਣ ਦੇ ਲਈ ਕਹਿ ਦਿੱਤਾ ਹੈ।